ਵਿਚਾਰਾ ਹੀ ਮਾਰ ਛੱਡਦਾ ਕਰ ਕੁਛ ਨਹੀਂ ਸਕਦਾ ਸਾਧ ਸੰਗਤ ਕਿਰਪਾ ਕਰੇ ਅੰਦਰੋਂ ਅਰਦਾਸ ਕਰੇ ਕਿ ਕਹਿਣੀ ਕਰਨੀ ਇੱਕ ਹੋ ਜਾਏ ਕੁਛ ਕਰ ਸਕੀਏ ਵਾਹ ਕੋਈ ਨਹੀਂ ਜੇ ਦੋ ਕੜਾਹੀਆਂ ਪਾਣੀ ਭਰ ਕੇ ਰੇਤ ਦੀਆਂ ਕਿਸੇ ਦਰਿਆ ਦੇ ਅੱਗੇ ਧਰੀਏ ਤਾਂ ਉਹ ਹਾਲਤ ਸਾਡੀ ਅੱਜ ਹੈ ਕਿ ਅਸੀਂ ਅਗਰ ਕਿਸੇ ਨੂੰ ਸੁਧਾਰਨਾ ਚਾਹੀਏ ਅਸੀਂ ਨਹੀਂ ਸੁਧਾਰ ਸਕਦੇ ਜਿਸ ਤਰ੍ਹਾਂ ਦਰਿਆ ਉਰੋੜ ਕੇ ਦੋ ਕੜਾਹੀਆਂ ਮਿੱਟੀ ਦੀਆਂ ਲੈ ਜਾਏ भाई गुरदास ने आख्या हड़ आए जिन थमी है दरिया बहाते सतगुरु बख्शिश करे जे सिखां दा आचरण उच्चा हो जाए पढ़ो मुसलमान दीआं किताबां मुसलमान ने सिखां नूं फारसी शब्द सग लिखिया कुत्ते पर कहा कि इन सगां विच बड़ी तरीफ है किसी की धी भैन वाल नहीं झाकते सगां विच बड़ी तरीफ है झूठ नहीं बोलते अंग्रेज का कुके नाल वैर सी अंग्रेज मास का तो पता ही नहीं सी भी सिखा च खाने के नहीं वो तीन गल्ला कहिंदा कि कूका जिहड़ा है वो एक तो झूठ नहीं बोलता हुण भाई आप नामधारी सीधियां पगां वाले हाँ आप हिसाब ला लीए कि आप सच बोलते हैं किन्ने कूके आ कूका झूठ नहीं बोलता कूका शराब नहीं पींदा कूका अंग्रेज का वफादार नहीं कदे हो सकता तीन चीजा उन्होंने लिखिया हुई अज हम असि कूके हाँ दो रल के एक उत्ते दावा कर दिता दूआ उठे जाके धर्म न जान के सच कहना भी मैं को लेना दूआ कहना मैं धर्म न जान के कहना देना कख नहीं किसी उत्ते की गल करिए और दूजी चीज मेरे अगे आ गई है कोई सज्जना ने जाना हों कोई नहीं जी किसी की मर्जी पर मैं नामधारियों यह कहना मैं परसों इतने नौजवान मुंडे बाहर खड़े हसते देखे जब नितनेम असी कर लगे उत्थे सामने खलोते सी उन्होंने कोई पता नहीं वो अपने रंग जैसे मत सी भी कोई नितनेम हों कि नहीं अच्छ तो जिस वे अरदास होंगी है फिर पुर उड़ते फिर बाहर ये कैद समझते ने इस गल याद रखो नामधारियो जेड़ा आदमी नाम नहीं जपेगा भजन नहीं करेगा वह मार खाएगा सरगुणा का हुक्म है मेरी गल नहीं दो तीन साल याद नहीं मैनू इस रौला पैण तो बाद लड़के नूं इक नूं दर्शन होया है और उन्होंने हुक्म दिता है कि तू इस सुना दे भी असी एक घंटे का नितनेम रखिया जिहड़ा ना करेगा उन्हूं मार पाएगी आपो अपने थां समझ लो मारी दे कुटी दे करो कुछ करो बैठो तुहाडा इह फर्ज है तुहाडे वास्ते गल है सतगुरां दा हुक्म है फिर मैनू इत्थे सद के तुहाडे रुपये देने घरी लिजा के फल देने कपड़े देने मैं कहना है सब निर्फल जे तुसीं नितनेम च नहीं बैठते तांते सिखां दा ओह जिहड़ा वक्त सी ओह कैसा बदलिया औरतां छड़ दित्तियां कंजरियां रख लईआं सिखी तो लांभे हो गए वीरां महाराज दीआं नूं चूहे खा गए फिर सतगुरां ने आके पिंड विच गए लोग नेड़े लगे भजन पुछिया हुक्म दिता वो भाई वो लंबड़दारा ते महाराज दी वीर दरबार साहब किथे रखिया है ग्रंथ साहब जी किथे हन ओ जी फलाने था पैन फिर की देखिया धर्मशाला जी दा नाम अज सिख गुरुद्वारा कहंदे हन वो मुबारक होवे उन्हां नूं लेकिन गुरु नानक ने इहदा नाम धर्मशाला रखिया है गुरुद्वारे वो सन जिथे खास तौर ते गुरु गोबिंद सिंह साहब जां कोई गुरु साहब बैठ के कोई कौतक कीता उसका नाम गुरुद्वारा सी जे कोई गुरुद्वारा कहता तो बेद भी नहीं करता वो ही कहता कवे भाई धर्मशाला का की हाल उत्थे बकरियां दी मींगणा जिहड़े सान छड्डे हुंदे ने पिंडां च पिंडां वाले नूं पता है उत्थे कुसे ने रहना ना सियाल दे महीने उन्होंने अंदर बढ़ के बहना उत्थे गर्मियां दिने बहना जां बैलां सानां ने बहना संडियां ने बहना ते जां हुक्कियां ने बुल साफ करवाइयां ਉਚਾ ਦਵਾਇਆ ਵੀਰ ਮੰਗਵਾਈ ਨਵੇਂ ਰੁਮਾਲ ਲਿਆਂਦੇ ਮੰਜੀ ਸਾਹਿਬ ਦੇਖਿਆ ਕਿਤੋਂ ਜਾਲਿਆਂ ਦਾ ਕਾਧਾ ਧੋਤਾ ਪ੍ਰਕਾਸ਼ ਕਰਵਾ ਕੇ ਆਖਿਆ ਗੁਰਬਾਣੀ ਪੜਿਆ ਕਰੋ ਤੁਹਾਡਾ ਜੀਵਨ ਹੋਰ ਕਿਸੇ ਚੀਜ਼ ਨਾਲ ਨਹੀਂ ਤਾਂ ਪੈਰੀ ਸਾਹਿਬ ਵਿੱਚ ਭਾਈ ਅਰਮੀਤ ਸਿੰਘ ਜੀ ਆਏ ਨੇ ਕਿਆ ਦੇਖਦੇ ਹਨ ਕਿਤੇ ਕੋਈ ਸਿੱਖ ਸ਼ਬਦ ਪੜ੍ਹਦਾ ਹੈ ਕਿਤੇ ਪੱਖਾ ਕਰਦਾ ਹੈ ਜੋੜਾ ਕੁਛ ਦੇਖਦੇ ਹਨ ਅਨਹਦ ਵਾਜੇ ਵੱਜਦੇ ਹਨ ਅਨਹਦ ਵਾਜੇ ਉਹ ਹਨ ਜਿਹੜੇ ਹੱਦ ਤੋਂ ਰਹਿ सिख गिनती नहीं सन करते सानू पुराने साधु जेड़े मिलते हैं वह दसते हैं कि सतगुरां दे दौरे नाल जा पैरी साहब जे दो शरीर कट्ठे न जाओ शब्द पढ़ते हैं
ਗੱਲਾਂ ਨਹੀਂ ਕਰਦੇ, ਜੇ ਕੱਲੇ ਕੱਲੇ ਹਨ ਭਜਨ ਕਰਦੇ ਹਨ ਜਾਂ ਬਾਣੀ ਪੜ੍ਹਦੇ ਹਨ। ਜੇ ਕੋਈ ਘੋੜਿਆਂ ਨੂੰ ਮਾਲਿਸ਼ ਕਰਦਾ ਹੈ, ਸਿੰਘ ਸਭਾ ਦੇ ਉਪਦੇਸ਼ਕਰ ਭਾਈ ਗੰਗਾ ਸਿੰਘ ਜੀ ਮੈਨੂੰ ਸ਼ਿਮਲੇ ਮਿਲੇ, ਕਹਿਣ ਲੱਗੇ ਜੀ ਮੈਂ ਗਿਆ, ਜੇ ਮੈਂ ਦੇਖਿਆ ਝਾੜੂ ਦਿੰਦੀ ਮਾਈ ਤਾਂ ਉਹਦੇ ਮੂੰਹ 'ਚ ਸੁਖਮਨੀ ਸਾਹਿਬ, ਜੇ ਕੋਈ ਘੋੜੇ ਦੀ ਮਾਲਿਸ਼ ਕਰਦਾ ਤਾਂ ਜਪ ਸਾਹਿਬ, ਜੇ ਕੋਈ ਲੱਕੜਾਂ ਢਾਉਂਦਾ ਹੈ ਤੇ ਜਾਪ ਸਾਹਿਬ, ਕੋਈ ਬਾਣੀ ਤੋਂ ਬਿਨਾਂ ਨਹੀਂ ਸੀ। ਹੁਣ ਸਾਡਾ ਕੰਮ ਬਗੈਰ ਟਿਚਕਰਾਂ ਤੋਂ ਨਾਮ ਧਾਰੀਆਂ ਦਾ ਮਖੌਲ ਤੋਂ ਹੋਰ ਕੁਛ ਨਹੀਂ ਰਹਿ ਗਿਆ ਸਾਡੇ ਪੱਲੇ। ਇਸ਼ਨਾਨ ਕਰਨਾ ਨਹੀਂ, ਜਾਗੈ ਬੜੀ ਰਾਤ ਹੈ, ਨਾ ਬਾਣੀ ਗੁਰਗਾਤ ਹੈ, ਨਾ ਪਿੰਡੇ ਕਵੀ ਨਾਥ ਹੈ। ਗੁਰੂ ਬਾਲਕ ਸਿੰਘ ਜੀ ਨੇ ਹੁਕਮ ਦਿੱਤਾ ਹੈ, ਸੁਣੋ ਨਾਮ ਧਾਰੀਓ, ਜਿਹੜਾ ਸਿੱਖ ਸਰੇ ਚ ਅਸੀਂ ਇਸ਼ਨਾਨ ਕਰੇ ਤੋਂ ਬਗੈਰ ਆਸਾ ਦੀ ਵਾਰ ਚ ਆਉਂਦਾ ਹੈ, ਉਹ ਪੁੰਨ ਦੇ ਥਾਂ ਨੂੰ ਪਾਪ ਲੱਗਦਾ ਹੈ, ਪੜ੍ਹਨ ਵਾਲੇ ਨੂੰ ਵੀ ਤੇ ਸੁਣਨ ਵਾਲੇ। ਤੁਹਾਡਾ ਇੱਕ ਮੁੱਕਿਆਂ ਦਾ ਫਰਜ਼ ਹੈ ਜੇ ਬਗੈਰ ਸਰੀ ਕੇਸੀ ਇਸ਼ਨਾਨ ਤੋਂ ਕਦੇ ਆਸਾ ਦੀ ਵਾਰ ਚ ਨਾ ਆਓ, ਇਸ਼ਨਾਨ ਕਰੋ। ਔਰ ਫਿਰ ਮਹਾਰਾਜ ਨੇ ਗੁਰੂ ਗੋਬਿੰਦ ਸਿੰਘ ਜੀ ਦਾ ਹੁਕਮ, ਸਤਿਗੁਰਾਂ ਨੇ ਇੱਕ ਹੁਕਮਨਾਮੇ ਚ ਲਿਖਿਆ, ਭਾਈ ਗੁਰੂ ਜੀ ਦਾ ਹੁਕਮ ਹੈ ਸਵਾ ਪਹਿਰ ਰਾਤ ਰਹਿੰਦੀ, ਨਾਲ ਜੇ ਕੋਈ ਆਦਮੀ ਸਰੇ ਕੇਸੀ ਇਸ਼ਨਾਨ ਕਰਕੇ ਨਾਮ ਜਪਦਾ ਹੈ, ਪਾਣੀ ਪੜਦਾ, ਤਾਂ ਉਸਨੂੰ ਸਵਾ ਮਣ ਮੋਤੀਆਂ ਦਾ ਪੁੰਨ ਹੁੰਦਾ ਹੈ। ਕਦੇ ਮੇਰਾ ਖਿਆਲ ਹੈ ਅਗਰ ਸ਼ੇਰ ਦਿਆਲ ਸੁਰੀ ਵੀ ਇੱਥੇ ਸਾਡੇ ਚ ਵੱਡੇ ਨੇ, ਜੇ ਸਵਾ ਮਣ ਮੋਤੀ ਪੱਕੇ ਇਕੱਠੇ ਕਰਨ ਤਾਂ ਸ਼ਾਇਦ ਮੁਸ਼ਕਲ ਹੋ ਜਾਵੇ ਕਿੰਨੀ ਕੁ ਜਾਇਦਾਦ ਖਰਚ ਆ ਜਾਏ। ਮਾੜੇ ਦੀ ਗੱਲ ਕੀ ਕਰਨੀ ਹੈ, ਪਰ ਜੇ ਇੱਕ ਗਰੀਬ ਸਿੱਖ ਉੱਠ ਕੇ ਇਸ਼ਨਾਨ ਕਰਕੇ ਪੜ੍ਹਦਾ ਤਾਂ ਸਵਾ ਮਣ ਮੋਤੀ ਰੋਜ਼ ਪੁੰਨ ਕਰਦਾ, ਫਿਰ ਸਵਾ ਮਣ ਸੋਨਾ, ਫਿਰ ਰੁਪਾ ਚਾਂਦੀ, ਫਿਰ ਅੰਨ ਤਾਂਬਾ ਦੁੱਧ ਜਲ, ਫਿਰ ਕਹਿੰਦੇ ਦਿਨ ਚੜੇ ਪੁੰਨ ਕੁਛ ਨੀ ਪਿੰਡਾਂ ਧੋ ਲੈਣ, ਦਿਨ ਚੜੇ ਬਿਲਤੀ ਹੋਰ ਹੋ ਜਾਂਦੀ ਹੈ। ਉਹ ਜਿਹੜਾ ਵਕਤ ਹੈ ਆਹ, ਹੁਣ ਇੱਥੇ ਬੱਤੀਆਂ ਜਗਦੀਆਂ ਹਨ ਜਿਸ ਵੇਲੇ ਬੁਝਾ ਦੇਈਦੀਆਂ ਹਨ, ਕਦੇ ਕਦੇ ਜੇ ਸਾਧ ਸੰਗਤ ਬੈਠ ਕੇ ਕਿਰਪਾ ਕਰਦੀ ਹੈ ਤਾਂ ਇਹ ਦੀਪਕ ਜਿਹੜਾ ਛਨਛਾਰਾ ਜਿੱਥੇ ਸਾਧ ਕੀਰਤਨ ਕਰਦੇ ਸਨ ਆਸਾ ਦੀ ਵਾਰ ਦਾ, ਉੱਥੇ ਇੰਨਾ ਕੁ ਚਾਨਣ ਅੰਦਰ ਹੁੰਦਾ ਕਿ ਇੱਕ ਸਰੀਰ ਦੂਏ ਦੇ ਉੱਤੇ ਬੈਠ ਨਾ ਜਾਏ ਆਉਣ ਵਾਲਾ, ਨਾ ਕਿਸੇ ਨੂੰ ਕਿਸੇ ਦੀਆਂ ਅੱਖਾਂ ਦਿਸਣ। ਔਰ ਕੀਰਤਨ ਦਾ ਭੋਗ, ਕਈ ਕਈ ਤਾਂ ਐਸੇ ਪ੍ਰੇਮੀ ਸਨ ਵੀ ਜੇ ਮਾੜੇ ਮੋਟੇ ਮਕਾਨ ਹੋਣੇ ਚੀਤਾਂ ਚ ਲੀਰਾਂ ਦੇ ਦੇਣੀਆਂ ਕਿ ਬਾਹਰਲਾ ਚਾਨਣ ਨਾ ਪਵੇ, ਅੰਦਰ ਬਿਰਤੀ ਨਾ, ਉਹ ਕਰੇ ਕਿ ਦਿਨ ਚੜ ਗਿਆ। ਸਾਨੂੰ ਹੁਣ ਦਿਨ ਚੜੇ ਤੋਂ ਬਿਨਾਂ ਗੱਲ ਹੀ ਨੀ ਕੁਛ ਹੁੰਦੀ। ਇੱਥੇ ਦੇਖਦੇ ਰਹੀਦਾ, ਚੌਥਾ ਹਿੱਸਾ ਅੰਦਰ ਹੁੰਦੇ ਨੇ, ਤਿੰਨ ਹਿੱਸੇ ਨਾਮਧਾਰੀ ਬਾਹਰ ਬੈਠੇ ਹੁੰਦੇ ਨੇ, 5 ਵਜੇ ਨੂੰ ਵੀ ਨੀ ਪਹੁੰਚਦੇ, ਸ਼ਾਮ ਨੂੰ ਵੀ ਨਿਤ ਨੇਮ ਚੋਂ ਭੱਜ ਜਾਂਦੇ ਨੇ। ਮੈਂ ਕਿਸੇ ਨਾਲ ਹੋਰ ਗੱਲ ਨਹੀਂ ਕਰਦਾ, ਤੁਸੀਂ ਪੈਸੇ ਖਰਚਦੇ ਹੋ, ਹਜ਼ਾਰਾਂ ਰੁਪਈਏ ਕਿਰਾਏ ਦੇ ਲੱਗਦੇ ਹਨ, ਮੈਂ ਉੱਥੋਂ ਆਉਣਾ, ਤੁਸੀਂ ਇੱਥੇ ਬੜਾ ਪਿਆਰ ਬੜਾ ਕੁਛ ਦਿਖਾਉਂਦੇ ਹੋ। ਮੈਂ ਉਹਦੇ ਨਾਲ ਜੀ ਕਰੀ ਸੀ ਵੀ ਉੱਥੇ ਡੋਲ ਮੋਲ ਤੇ ਜਾ ਕੇ ਇੰਨਾ ਜਲੂਸ, ਇੰਨੇ ਆਦਮੀ ਖਰਚ ਕਰਕੇ ਜਾਂਦੇ ਹੋ, ਪੈਸੇ ਲਾਉਂਦੇ ਹੋ। ਜੇ ਤੁਸੀਂ ਭਜਨ ਬਾਣੀ ਨਹੀਂ ਕਰਦੇ ਤਾਂ ਸਤਿਗੁਰੂ ਰਾਮ ਸਿੰਘ ਦੀ ਦਰਗਾਹ 'ਚ ਸਾਨੂੰ ਤੁਹਾਨੂੰ ਕਿਸੇ ਨੂੰ ਥਾਂ ਨਹੀਂ ਮਿਲਣਾ, ਕੋਈ ਹੋਰ ਥਾਂ ਨਹੀਂ। ਜੇ ਭਜਨ ਬਾਣੀ ਤੋਂ ਬਗੈਰ, ਮਹਾਰਾਜ ਨੇ ਕਿਹਾ ਭਾਈ ਸਿੱਖੀ ਭਜਨ ਬਾਣੀ ਦੀ ਹੈ, ਸਤਿਗੁਰੂ ਰਾਮ ਸਿੰਘ ਜੀ ਨੇ ਲਿਖਿਆ ਕੱਛ ਮਾਲਾ ਇੱਕ ਸਨ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਰਹਿ ਨਹੀਂ ਰਹਿ ਸੋਈ ਸਿੱਖ ਮੇਰਾ, ਉਹ ਸਾਹਿਬ ਮੈਂ ਉਸਕਾ ਚਿਹਰਾ, ਰਹਿਤ ਪਿਆਰੀ ਮੋਹਿ ਕੋ ਸਿੱਖ ਪਿਆਰਾ ਨਾ ਹੈ। ਰਹਿਤ ਦਾ ਇਹੋ ਮਤਲਬ ਨਹੀਂ ਵੀ ਇੱਥੋਂ ਪਾਣੀ ਖੂਹ ਦਾ ਭਰ ਕੇ ਪੀ ਲਿਆ, ਜਿਹੜਾ ਨੇੜੇ ਆਇਆ ਉਹਨੂੰ ਗਾਲਾਂ ਕੱਢੀਆਂ, ਮੇਰੇ ਨਾਲ ਕਿਉਂ ਲੱਗਦਾ ਹੈ, ਪਾਣੀ ਨਾ ਕਿਸੇ ਨੂੰ ਦਿੱਤਾ, ਅੰਦਰਲੇ ਪਾਸੇ ਨੂੰ ਵੀ ਰਹਿਤ ਜਾਵੇ, ਅੰਦਰਲੇ ਕੰਮ ਵੀ ਜਿਹੜੇ ਇਹ ਵੀ ਸਤਿਗੁਰੂ ਛੁਡਾਵੇ, ਬਾਹਰਲੀਆਂ ਗੱਲਾਂ ਨਾਲ ਨਹੀਂ ਮੇਰਾ ਕੁਛ ਹੁੰਦਾ। ਉਹ ਮਹਾਰਾਜ ਦੀ ਬਾਣੀ ਚ ਲਿਖਿਆ ਗਏ, ਕਬੂਤ ਡੂਮਣੀ ਕੁਦਿਆ ਕਸੈਨ, ਪਰ ਨਿੰਦਾ ਘਰ ਚੂੜੀ ਮੁੱਠੀ ਕਰੋਧ ਚਲਾਲ ਕਾਰੀ ਕੱਢੀ ਕਿਆ ਕੀਏ ਜੇ ਚਾਰੇ ਬੈਠੀਆਂ ਨਾਲ। ਧਿਆਨ ਦਿਓ, ਉੱਥੇ ਅਣਾ ਦਰਵਾਜ਼ੇ ਵੱਜਦੇ ਹਨ ਸਤਿਗੁਰੂ ਦੇ ਦਰਵਾਜ਼ੇ ਉੱਤੇ, ਕਿਸੇ ਚੀਜ਼ ਦੀ ਤੋੜ ਨਹੀਂ। ਤੋੜ ਕਿਸ ਤਰ੍ਹਾਂ ਹੋ ਸਕਦੀ ਹੈ? ਗੁਰੂ ਸਾਹਿਬ ਕਹਿੰਦੇ ਜਿਸ ਨਾਮ ਰਹਿੰਦਾ ਸੋਹੀ ਵੱਡ ਰਾਜਾ, ਜਿਸ ਨਾਮ ਰਹਿੰਦਾ ਤਿਸ ਪੂਰੇ ਕਾਜਾ, ਜਿਸ ਨਾਮ ਰਹਿੰਦਾ ਤਿਸ ਕੋਟ ਧਨ ਪਾਏ, ਨਾਮ ਬਿਨਾਂ ਜਨਮ ਬਿਰਸਾ ਜਾਏ। ਜਿੱਥੇ ਨਾਮ ਹੈ ਉੱਥੇ ਕਿਸ ਚੀਜ਼ ਦਾ ਘਾਟਾ ਹੈ? ਕੋਈ ਗੁਰਦੁਆਰਾ, ਕੋਈ ਡੇਰਾ। ਹੁਣ ਦੇਖੋ ਨਨਕਾਣੇ ਸਾਹਿਬ ਦਾ ਗੁਰਦੁਆਰਾ, ਜਿੱਥੇ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਨੇ ਪ੍ਰਕਾਸ਼ ਕੀਤਾ, ਪੀਲੂ ਖਾ ਖਾ ਕੇ ਜਿਹੜੇ ਉੱਥੇ ਸਾਧੂ ਬਹਿੰਦੇ, ਉਹ ਪਿੱਛਿਆ ਮੰਗ ਮੰਗ ਕੇ ਲਿਆ ਕੇ ਉਹਨਾਂ ਨੇ ਕਿੰਨਾ ਕੰਮ ਕੀਤਾ। ਪਾਣੀ ਤਾਂ ਥੋੜੇ ਚਿਰ ਤੋਂ ਆਇਆ ਨਹਿਰਾਂ ਚ, ਮੇਰੇ ਦੇਖਦਿਆਂ ਦੇਖਦਿਆਂ ਮੰਡੀ ਸਭ ਕੁਛ ਬਣਿਆ, ਮੈਂ ਜਾ ਕੇ ਦਰਸ਼ਨ ਪਹਿਲੇ ਕੀਤਾ ਹੈ।
ਉਹਨਾਂ ਲੋਕਾਂ ਦੇ ਭਜਨ ਬਾਣੀ ਦਾ ਇਹ ਪ੍ਰਤਾਪ ਸੀ ਕਿ ਉੱਥੇ ਇੰਨਾ ਕੁਛ ਹੋ ਗਿਆ। ਜਿੱਥੇ ਨਾਮ ਜਪਣ ਵਾਲੇ ਮਹਾਂਪੁਰਖ ਸਾਧੂ ਕੋਈ ਮਹਾਤਮਾ ਬੈਠਦਾ ਉੱਥੇ ਕਿਸੇ ਚੀਜ਼ ਦਾ ਘਾਟਾ ਨਹੀਂ ਰਹਿੰਦਾ। कोई चीज मैं तोट वाली नहीं देखी, जिधर देखिया वो अतोट ही अतोट मुकदा ही नहीं। शब्द अन्न असल में की बहन, शब्द भी अतोट किसी वेले बंद नहीं होंदा। जे अन्न देखो तो लंगर सदा बरत, किसी किसी जगह राजिया दे लाए हुए, किसी किसी तीर सुते के जी ये सदा बरत 2 बजे तो 4 बजे तक खुलेगा। तो घंटे वर्त लिखना चाहिए सदा बरत, वो जिते सदा बरत या पैर वर्त। सतगुरु के घर अजे भी उन्होंने कृपा उस बख्शिश न सानू पता नहीं 80 साल हो गए कि 90 तो उन्होंने चलाया है। अज भी उन्होंने बख्शिश न अच्छे पैर किसी वक्त कोई आदमी जाए दरवाजे में एक टोकरा प्रसादियां का एक दाल का दा ताश भरिया रहा है, रात को उसे शरीर रहा। जे किसी वेले भी कोई आवाज मारे ये उन्होंने कृपा की बरकत है। नहीं दसो तुम बी जरा मुल्क कम का सी जितों दाने लंगर वास्ते आते सन वो तो सारा उधर रह गया। वैलपुर मिंट कुमरी शेखूपुरा जिथे नहर पैनी सन, पर सतगुरु की बख्शिश है। उन्होंने अजे भी वो अपनी बख्शिश उन्हें क्या भाई धन कुचाल चलन से घटना है, पुनदान से धन नहीं घटता। जे पुनदान करते उन्होंने कदम धन नहीं घटता, यह उन्होंने बख्शिश का फल है। कोई चीज का कहते घाटा नहीं, ना घोड़िया का ना मझी का ना गुआ का। बैल काठिया ऊंट फिर मौत गड्ढे जुड़ के जाते हैं, जेने दाने लिया ऊट बारों दाने लिया। हड्डी कैसी चलती है जिते तकड़ी बटा नहीं। पूरन का पूरन संसा पूरे का सारा ही पूरा ही साज है। कई सैकड़े संगत आवे, कई सैकड़े रोज संगत आउंदी है। शब्द भी पुछते हैं, भजन पुछते हैं, कीर्तन सुनते हैं और आनंद मन पाउंदा शक्ति। कहते मैं भी सुन गया कृपा धारी, सारे गए मेरी कृपा धारी। मैंने कि सतगुरु बख्श करके नाम देन के अपनी कृपा करके मैं भी उठ के बेनती की थी। कृपा के सपुत्र पूर्ण अवतार मैं संसार सागर में उतरिया। मैनू नाम से जाय से भवजन सायन से नाम हरी का पुरेखा। मैनू चारो संसार सपुत्र को कट के नाम की जाय से आपका नाम है पापियां पवित्र करना। आप कृपा की थी अजा मन तारिया गंगा तारी सपना कसाई तारिया तार लगे देर नहीं नारी। इस तरह राणा के मम्मा देख के पत्रकार समुद्र में राम रूप से पुर के मारन वाले मैं तारू से तरह जो मैं मनो दीन होकर के सतगुरु जो तीर्थ ज्ञान के बारे में भाई तेनो भी नाम की दात मिले जो तेरे भले पास हो गए। भाई अज तू इतने रहो तेनो रात तू दास मिले ज्ञान सिंह जी को सुना रहे भाई अरमीत सिंह जी जेरे संस्कृत से करता हैं के भाई जितने सतगुरां मैनू इस तरह दिया
मेरे चित्त में सत्ता हो गया उसे पहचान लगे भी मैं जरा प्रसाद से रुपया पता देखा है सैकड़े सिखा दे आके सैकड़े हजार रुपये पता दे फिर मैं गरीब कितने याद होगा फिर चार युग चारे अखर कठे जोड़ के
ਮੈਨੂੰ ਇੱਥੇ ਇੱਕ ਪ੍ਰਮਾਣ ਯਾਦ ਆਉਂਦਾ ਹੈ। ਹੈ ਕੋਈ ਚੀਜ਼ ਨੀ ਉਸਦੇ ਅੱਗੇ ਪ੍ਰਮਾਣ, ਸੂਰਜ ਦੇ ਸਾਹਮਣੇ ਅਸੀਂ ਤਾਰੇ ਦਾ ਜਾਂ ਦੀਵੇ ਦਾ ਪ੍ਰਮਾਣ ਦੇਈਏ ਕੋਈ ਨਹੀਂ, ਪਰ ਇੱਕ ਚੀਜ਼ ਅਸੀਂ ਲੈਂਦੇ ਹਾਂ ਕਿ ਚਮਕ ਇਹਦੇ ਵਿੱਚ ਵੀ ਹੈ ਉਹਦੇ ਵਿੱਚ ਵੀ ਹੈ। ਸਾਹਿਬ ਸਾਹਿਬਾਂ ਨੇ ਇਹਦੀ ਵੱਡੀ ਦਾਤ ਸਾਨੂੰ ਦਿੱਤੀ। ਹਕੀਮਾਂ ਦੀ ਕਾਨਫਰੰਸ ਹੋਈ ਸੀ ਅੰਮ੍ਰਿਤਸਰ ਜੀ, ਸਮਤ ਮੈਨੂੰ ਭੁੱਲ ਗਿਆ ਹੈ, 32-34-35 ਸਾਲ ਹੋ ਗਏ ਹੁਣ। ਉੱਥੇ ਭਾਈ ਈਸ਼ਰ ਸਿੰਘ ਜੀ ਇੱਕ ਆਪਣੇ ਹਕੀਮ ਹੁੰਦੇ ਸਨ, ਉਹ ਉੱਥੇ ਜਾਂਦੇ ਹੁੰਦੇ ਸਨ ਵਿੱਚ। ਉਹਨਾਂ ਨੇ ਦੱਸਿਆ ਕਿ ਹੈਦਰਾਬਾਦ ਦਾ ਇੱਕ ਹਿੰਦੂ ਹਕੀਮ ਆਇਆ ਹੈਦਰਾਬਾਦ ਸਿੰਧ ਤੋਂ, ਜਿਸ ਨੇ ਆ ਕੇ ਇੱਕ ਰੱਦੀ ਪਾਰਾ ਪਾਣੀ ਉੱਤੇ ਪਾਇਆ ਔਰ 5 ਸੇਰ ਪੱਕਾ ਵੱਟਾ ਉੱਤੇ ਰੱਖ ਦਿੱਤਾ। ਜਿਸ ਤਰ੍ਹਾਂ ਲੋਕ ਧਾਂਤ ਮਾਰਦੇ ਹਨ ਪਾਣੀ ਉੱਤੇ ਸੁੱਟ ਕੇ ਤੇ ਉੱਤੇ ਦਾਣੇ ਧਰਦੇ ਹਨ, ਕੋਈ ਕੋਈ ਸੱਜਣ ਜਿਹਨਾਂ ਨੇ ਦੇਖਿਆ ਉਹਨੂੰ ਜਾਣਦੇ ਹਨ ਵੀ ਦਾਣੇ ਚੁੱਕਦੀ ਹੈ ਕਿ ਨਹੀਂ। ਲੇਕਿਨ ਉਸਦੇ ਪਾਰੇ ਚ ਇੰਨੀ ਤਾਕਤ ਸੀ ਕਿ 5 ਸੇਰ ਪੱਕਾ ਵੱਟਾ ਇੱਕ ਰੱਤੀ ਪਾਰੇ ਨੇ ਚੁੱਕ ਲਿਆ। ਉਸਨੇ ਕਿਹਾ ਕਿ ਮੈਂ ਇੱਕ ਰੱਤੀ ਹੋਰ ਪਾ ਦਿਆਂ ਤਾਂ 15 ਸੇਰ ਪੱਕਾ ਚੁੱਕ ਲਏਗਾ। ਇਸੇ ਤਰ੍ਹਾਂ ਹੀ ਹਕੀਮ ਅਜਮਲ ਖਾਨ ਨੇ ਫੁਲਾਦ ਰੱਖਿਆ, ਉਹਨੇ ਵੀ 5 ਸੇਰ ਪੱਕਾ ਚੁੱਕ ਲਿਆ। ਇੱਕ ਰੱਤੀ ਚੀਜ਼ 5 ਸੇਰ ਪੱਕਾ ਵਜਨ ਚੁੱਕਦੀ ਹੈ। ਤੁਸੀਂ ਗਿਣ ਕੇ ਦੇਖੋ ਕਿ 8 ਰੱਤੀਆਂ ਦਾ ਮਾਸਾ, 12 ਮਾਸਿਆਂ 96 ਰੱਤੀਆਂ ਦਾ ਇੱਕ ਤੋਲਾ ਬਣਦਾ ਹੈ। 7600 ਮੈਂ ਕੁਛ ਅਰਜ਼ ਕੀਤੀ ਹੈ, 7600ਵਾਂ ਹਿੱਸਾ ਇੱਕ ਸੇਰ ਦਾ ਬਣਿਆ। ਤੇ ਇਹਨੂੰ 5 ਗੁਣਾ ਕਰ ਲਈਏ ਫਿਰ ਕਿੱਥੇ ਜਾਵਾਂਗੇ? 7×5=35,000 ਤੇ 6×5=30, 3×38=40,000 ਦਾ ਹਿੱਸਾ ਇੱਕ ਚੀਜ਼ ਜਿਹੜੀ ਹੈ 40,000 ਗੁਣਾ ਪਾਰ ਚੁੱਕ ਲੈਂਦੀ ਹੈ। ਫਿਰ ਇਹਦਾ ਪ੍ਰਮਾਣ ਸਾਨੂੰ ਭਾਈ ਗੁਰਦਾਸ ਜੀ ਕੋਲੋਂ ਮਿਲਦਾ ਹੈ। ਭਾਈ ਗੁਰਦਾਸ ਜੀ ਆਖ ਸੁਣਾ ਇਹ ਪੁੱਛਿਆ
रस्ते च पुछया किसी ने तू की ढकी जाती है तो बेबी है ना विश्वास मत नगरी पवाया किरत करते हुए किसी किरत करती जगह ना पै जाए खराब हो जाएगा खाना मेरा ध्यान दो किरत कर असी जेने कितनी जान जो कोई सन दिता है सन कोई ध्यान पैसे पुराने ने आह दी है और अकाली है उन्हें मैनू आया कि सच ने जब मैं खुद बड़ो बधाई पहले आग लगे तने अपने साचे अवर चढ़ाई किसी सरकार का सारू अपने बगैर किसी मतलब तो फिर चढ़पुरी किसी भाई गुरदास कहते ना तो दुपारे पर्वता अपमान करते ना तो दुपारे सायरा नदवा बहते ना तो दुपारे कोट कर घर बार बसते ना तो दुपारे सरबरा फल फसल बनते ना तो दुपारे किया जाते अणगिणत बरते महाराज जी पारे ताई धरती कहती है महाराज कभी काला सिंह जी नाम धारियां कभी होए मैं अपने हिसाब से दूसरे को भी कर पहला जन्ना सिंह जी ने बारह सौ बनाया फिर काला सिंह जी ने उसने लिखा कि पाप से अकाल से प्रयास कोई छक गया सुपाल राम सिंह बनाता जरा सुनीता सिंह जी को भी देखा कि पानी से बन सिंह है राम का किसी तक से सुपाल जी ने अपनी नजार में सेना जिम्मेदार भारतीय नहीं जानता कि अंग्रेजी महाराज की गोद में सार के अवतार कृष्णा अवतार करकी अवतार का हाथ बारह अगस्त हो जब धर्मी कानपुर मैं जा सुबर जाके देख किया है महाराज तो कर उतार के धरती एक देश होती है देख के महाराज देश के पास अपने आप जान के फिर नहीं जाए मैं सिखिया देना भाई क्योंकि उन्होंने बड़ी सारी कृपा हो गई थी
अंग्रेज की मेहरबानी पुजारिया वो सच्चे सलाम पढ़ते हैं सिर पर मारते हैं। मैं हम सूत्र उत्ते फिर सब पुत मिलिया जो कोई होया फिर मैं अगर चलागा जो सूत्र काफी पिता की पुष्प ममता ने चक्रवर्ती जी ने बच्चे का मैं जरा सुने सलाम ने ज्ञानी ज्ञान कहते जो कहते सलाम सही जानी देने कोई है ही नहीं, कोई चीज ये बराबर बनाई ही नहीं।
ਗੁਰਚਿਤ੍ਰ ਜੇ ਜੇ ਦਿਖੇ ਔਰ ਸੁਣਾਵੋ ਤੋਹੇ। ਅੱਗੋ ਕਹਿੰਦੇ ਇਸ ਤਰ੍ਹਾਂ ਮੈਨੂੰ ਮੰਤਰ ਮਿਲਿਆ ਨਾ ਔਰ ਮੈਂ ਅੱਗੋ ਜਿਹੜੇ ਸਤਿਗੁਰਾਂ ਦੇ ਚਰਿੱਤਰ ਦੇਖੇ ਹਨ ਮੈਂ ਤੈਨੂੰ ਦੱਸਾਂਗਾ। ਜੋ ਪਾਠੀ ਹਰਮੀਤ ਸਿੰਘ ਗੁਰੂ ਸਾਹਿਬ ਕੀ ਗਾਥ ਗੁਰੂ ਮੇਲ ਕੀ ਰਾਤ। ਇਹ ਕਥਾ ਭਾਈ ਹਰਮੀਤ ਸਿੰਘ ਜੀ ਨੇ ਦੱਸੀ ਕਿ ਕਿਸ ਤਰ੍ਹਾਂ ਮੈਨੂੰ ਸਤਿਗੁਰੂ ਮਿਲੇ। ਆਗੇ ਪਾਠੇ ਸੋ ਲਿਖੋ ਸੁਣੋ ਮੀਤ ਹਿਤ ਸਾਥ। ਅੱਗੇ ਜੋ ਕੁਛ ਭਾਈ ਸਾਹਿਬ ਕਹਿਣਗੇ ਕਹਿੰਦੇ ਮੈਂ ਲਿਖਾਂਗਾ। ਇਹ ਮਿੱਤਰੋ ਪ੍ਰੇਮ ਨਾਲ ਸੁਣੋ। ਵਿਆਹ ਸੰਪੂਰਨ ਹੋ ਗਿਆ। ਸਾਧ ਸੰਗਤ ਅੱਗੇ ਅਰਜ ਬੇਨਤੀ ਹੈ ਕਿਰਪਾ ਕਰਕੇ ਤੜਕੇ ਇਸ਼ਨਾਨ ਕਰਕੇ ਵੇਲੇ ਨਾਲ ਆ ਜਾਇਆ ਕਰੋ। ਕੋਈ ਇੱਕ ਘੰਟਾ ਤਾਂ ਆਪਾਂ ਟੇਕ ਕੇ ਬਹਿ ਜਾਈਏ ਜਿਹਦੇ ਹਿੱਲ ਚੱਲ ਨਾ ਰਹੇ। ਤੇ ਪਹਿਰੇ ਵਾਲਿਆਂ ਅੱਗੇ ਇਹ ਅਰਜ ਬੇਨਤੀ ਹੈ ਵੀ ਜਿਹੜੇ ਸਿੰਘ ਨਾਮਧਾਰੀਆਂ ਤੋਂ ਬਿਨਾਂ ਵੀ ਆਉਂਦੇ ਨੇ ਉਹਨਾਂ ਨੂੰ ਉੱਥੇ ਬਿਠਾ ਦੇਣ ਤੇ ਜਿਹੜੀਆਂ ਮਾਈਆਂ ਆਉਣ ਉਹਨਾਂ ਨੂੰ ਉੱਥੇ ਹੀ ਬਹਾ ਦੇਣ। ਉਹ ਮੱਥਾ ਟੇਕਣ ਦੀ ਉਸ ਵੇਲੇ ਖੇਚਲ ਨਾ ਕਰਿਆ ਕਰਨ ਉਸ ਹਿੱਲ ਚੱਲ ਵਿੱਚ। ਅੱਗੇ ਕਿਹੜਾ ਸਾਡੇ ਮਨ ਇਹੋ ਜਿਹੇ ਨੇ ਵੀ ਜਿਹੜੇ ਜਦੋਂ ਚਾਹੀਏ ਉਦੋਂ ਹੀ ਟੇਕ ਜਾਣ। ਐਵੇਂ ਕਿਤੇ ਸਾਧ ਸੰਗਤ ਦੀ ਕਿਰਪਾ ਨਾਲ ਕਿਤੇ ਜੇ ਥੋੜਾ ਬਹੁਤਾ ਕਣੀ ਕੋਈ ਮਿੰਟ ਦੋ ਮਿੰਟ ਲੱਗਦਾ ਉਹ ਫਿਰ ਹਿੱਲ ਚੱਲ ਹੋ ਜਾਂਦੀ ਹੈ ਹਿੱਲਦਾ ਹੈ। ਤੇ ਸਤਿਗੁਰ ਅੱਗੇ ਅਰਦਾਸ ਕਰਿਆ ਕਰੋ। ਸਾਧ ਸੰਗਤ ਦੀ ਅਰਦਾਸ ਕਰੇ ਵੀ ਮੈਨੂੰ ਜੇ ਕਥਾ ਕਰਨ ਲਾਉਂਦੇ ਹੋ ਤਾਂ ਇਸ ਨੂੰ ਸਿਰੇ ਚੜ੍ਹਾਉਣ ਵਾਲੇ ਤੁਸਾਂ ਨੇ ਬਣਨਾ ਹੈ। ਜਿਹੜੀ ਮੈਂ ਕਹਾਂ ਮੇਰੇ ਨਾਲ ਵੀ ਵਰਤੇ ਇਹ ਨਾ ਹੋਵੇ ਮੈਂ ਤੁਹਾਨੂੰ ਕਹਿੰਦਾ ਰਹਾਂ ਤੇ ਕੁਛ ਨਾ ਸਿਰੇ ਚੜ੍ਹੇ। ਇਹ ਸਾਧ ਸੰਗਤ ਦੀ ਕਿਰਪਾ। ਮੈਂ ਉੱਥੇ ਹੁਣ ਕਥਾ ਨਹੀਂ ਕਰਦਾ। ਮੇਰਾ ਚਿੱਤ ਨਹੀਂ ਕਥਾ ਕਰਨ ਨੂੰ ਮੰਨਦਾ ਕਿਉਂਕਿ ਪੂਰਾ ਨਾ ਹੋਵੇ ਕੰਮ ਸਵਾਦ ਨਹੀਂ ਆਉਂਦਾ। ਤੇ ਇਹ ਤੇ ਸਾਧ ਸੰਗਤ ਦਾ ਮੈਂ ਹੁਕਮ ਨਹੀਂ ਮੋੜ ਸਕਦਾ। ਤੇ ਸਾਧ ਸੰਗਤ ਦੀ ਕਿਰਪਾ ਕਰੇ ਜੇ ਕਥਾ ਕਰਾਉਂਦੀ ਹੈ ਤੇ ਕਰਨ ਵਾਲੇ ਬਣਾ ਹੀ ਰੱਖੇ। ਸਤਿਗੁਰੂ ਪ੍ਰਤਾਪ ਸਿੰਘ ਜੀ ਨੇ ਇਹ ਪਵਿੱਤਰ ਉਪਦੇਸ਼ ਸਤਸੰਗ ਦੇ ਪਲੇ ਲਈ ਬੰਗਕੋਕ ਵਿਖੇ ਬਸੰਤ ਪੰਚਮੀ ਵਾਲੇ ਦਿਨ 11 ਫਰਵਰੀ 1951 ਨੂੰ ਦਿੱਤੇ। ਢੋਲਕ ਛੇੜਿਆਂ ਨਾਲ ਕੀਰਤਨ ਹੁੰਦਾ ਹੈ। ਲਾਂਗਰੀ ਸਿੰਘ ਲੰਗਰ ਕਰਦੇ ਹਨ। ਸਭ ਕੋਈ ਆਪੋ ਆਪਣੀ ਸੇਵਾ ਨੂੰ ਕਰਕੇ ਆਪਣੇ ਧਨ ਭਾਗ ਸਮਝਦਾ ਹੈ। ਜਿਹੜਾ ਹੁਣ ਸਾਨੂੰ ਜੰਗਲ ਜਾਣਾ ਵੀ ਆਪ ਮੁਸ਼ਕਲ ਹੈ, ਲੀਲਾ ਧੋਣਾ ਵੀ ਮੁਸ਼ਕਲ ਹੈ। ਸਿੱਖ ਜਿਹੜਾ ਸੀ ਇਹ ਸੇਵਾ ਕਰਨ ਨੂੰ ਏਡੀ ਉੱਚੀ ਚੀਜ਼ ਸਮਝਦਾ ਸੀ ਕਿਉਂਕਿ ਗੁਰੂ ਜੀ ਦਾ ਬਾਣੀ ਵਿੱਚ ਵਾਕ ਹੈ ਸੁੱਖ ਸੇਵਾ ਅੰਦਰ ਰੱਖਿਆ। ਸੇਵਾ ਕਰਨ ਵਾਲੇ ਨੂੰ ਸੁੱਖ ਪ੍ਰਾਪਤ ਹੁੰਦਾ ਹੈ। ਰੋਜ਼ ਤੁਸੀਂ ਪੜ੍ਹਦੇ ਹੋ ਆਸਾ ਜੀ ਦੀ ਵਾਰ ਦਾ ਕੀਰਤਨ ਹੁੰਦਾ ਹੈ। ਬਾਈਆਂ ਸਲੋਕ ਦੇ ਨਾਲ ਜਿਹੜਾ ਬਾਈਆਂ ਛੱਕਾਂ ਅਸੀਂ ਪੜ੍ਹਦੇ ਹਾਂ। ਜਿੰਨੀ ਸਰਗੁਰ ਪਿਆਰਾ ਸੇਵਿਆ ਤਿੰਨ ਸੁੱਖ ਸਦ ਹੋਈ। ਜਿਹਨਾਂ ਨੇ ਸਤਿਗੁਰੂ ਦੀ ਸੇਵਾ ਕੀਤੀ ਹੈ ਸਤਿਗੁਰੂ ਜੀ ਦਾ ਹੁਕਮ ਸੇਵਾ ਨੂੰ ਬਹੁਤ ਉੱਚਾ ਦਰਜਾ ਮਹਾਰਾਜ ਨੇ ਦਿੱਤਾ ਹੈ। ਭਾਈ ਮਨੀ ਸਿੰਘ ਜੀ ਜਦੋਂ ਸਤਿਗੁਰਾਂ ਦੇ ਕੋਲ ਗਏ ਮਨੀਏ ਦੇ ਨਾਮ ਨਾਲ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਤਾਂ ਕਹਿਣ ਲੱਗੇ ਮਨੀਆ ਭਾਂਡੇ ਮਾਂਜਿਆ ਕਰ, ਜਿਉਂ ਜਿਉਂ ਭਾਂਡੇ ਮਾਂਜੇਗਾ ਤੇਰਾ ਮਨ ਵੀ ਨਿਰਮਲ ਹੋ ਜਾਏਗਾ। ਸੇਵਾ ਨੂੰ
सुभाग जानते सन सिख और सेवा करके सरदारी नू सफल समझते सन, शाहूकारी नू वडियाई नू सफल समझते सन जो सेवा करते सन, जाके दीवाना च मेलिया विच लंगरां विच जाके पाले माजने प्रसादा वरताउणा और लंगर च प्रसाद छकना, ये एक वड्डी उत्तम चीज मनी जाती सी। सब आपो अपनी जगह संत जी कह सेवा कर रहे हैं। प्रसाद बने प्रसाद बने और भाजे बनाए हुए रोज बनाते हैं अनेक तरह के, कई जोत का दीवा खरास, कोई गड्ढे जोड़ते हैं कोई खरास जोड़ते हैं, मैदा लकड़ी का मेरा मैदा लियाते हैं लाठी लिखी लकड़ियां लियाते हैं लंगर वास्ते, सारे कार्यां नूं खुशी नाल चा नाल धन भाग समझ के करदे हन, आपो अपने रूजे काम सब आपो अपने काम कर रहे हन, प्रेमी गुर के सिख मेराम सरगुरां दे सिख जिहड़े बड़े प्रेमी हन, लंगर तैयार करी अरदास लंगर तैयार होया सबना को अरदास होई, अजन हेत गए गुर सुख रास सतगुरु जी गए प्रसाद छकन वास्ते, लगी सैकड़े संगत पंगत सैकड़े साथ संगत दी पंगत लग गई, चढ़ी शाम कर बरखा रंगत, भाई साहब दा प्रसंग याद करो 1400 रुपए दी खंड ਲੈ ਕੇ ਬੰਗੇ ਪਿੰਡ ਜਿਹੜਾ ਗੁਰਦੁਆਰੇ ਭੈਣੀ ਸਾਹਿਬ ਤੋਂ ਪਹਾੜ ਦੀ ਤਰਫ ਰੱਖ ਗਏ ਸਨ, ਕਹਿਣ ਲੱਗੇ ਸੰਗਤ ਦੀ ਦਾ ਪੰਗਤ ਲੱਗੀ ਪਰ ਕਾਲੇ ਰੰਗ ਦੀ ਘੱਟ ਚੜੀ ਬੜੀ ਭਾਰੀ, ਸਤਿਗੁਰੂ ਜੀ ਨੇ ਤੇ ਸਾਧ ਸੰਗਤ ਨੇ ਪ੍ਰਸਾਦ ਛੱਜਿਆ ਸਾਰਿਆਂ ਨੇ, ਸਤਿਗੁਰੂ ਜੀ ਪਾਰਵਤੀ ਬਰਾਜਣ ਵਾਸਤੇ ਚਲੇ ਗਏ, ਲੱਗੀ ਹੁਣ ਤਾਂ ਵਰਖਾ ਭਾਰੀ बारिश शुरू हो गई बड़े जोर दी, मेरे मन के लगी दुखारी, भाई साहब कहते हैं क्योंकि मनुख का मन है, मेरे मन नु बड़ा दुख लगिया भी ये बारिश शुरू हुई है मेरी तो खंड है, ये खंड उठे बारिश हो गई मेरी तो सारी खंड सरबत हो जाएगी, 1400 ही दमड़ा कोई मेरा 1400 रुपया ही अले जाएगा, ਕੌਡੀ ਇੱਕ ਹੱਥ ਨਹੀਂ ਆਵੇ ਮੇਰੇ ਹੱਥ ਕੌਡੀ ਇੱਕ ਨਹੀਂ ਆਉਣੀ, ਸਭ ਸਰਬਤ ਹੋਏ ਮਹਿ ਮਹਿ ਜਾਵੇ ਸਾਰੀ ਸਰਬਤ ਹੋ ਕੇ ਵਗ ਜਾਵੇਗੀ, ਤੇ ਬਲੋਚ ਕਿਸ ਹਾਲ ਨਾ ਮਹਿੰਗੇ ਮੈਂ ਬਲੋਚਾ ਪਾ ਛੱਡਿਆ ਉਹਨਾਂ ਨੂੰ ਕੀ ਲੋੜ ਹੈ ਉਹਨਾਂ ਨੇ ਕੀ ਖਬਰ ਰੱਖਣੀ ਹੈ, ਗ੍ਰਾਮ ਗਏ ਕੇ ਲੋਕ ਹੱਸੇਂਗੇ ਜਦੋਂ ਮੈਂ ਪਿੰਡ ਜਾਵਾਂਗਾ ਲੋਕ ਮਖੌਲ ਕਰਨਗੇ ਸਿੱਖ ਬਣ ਕੇ ਆਇਆ ਭਜਨ ਪੁੱਛ ਕੇ ਆਇਆ ਹੈ, ਇੱਕ ਹੋਵੇ ਇਹ ਤਾਂ ਨੁਕਸਾਨ ਇੱਕ ਨੁਕਸਾਨ ਹੋ ਜਾਏਗਾ, ਦੂਜਾ ਤਾਨਾ ਸਗਲ ਜਹਾਨ ਦੂਜਾ ਸਾਰੀ ਦੁਨੀਆ ਦਾ ਮਿਹਣਾ ਮਿਲੇਗਾ, ਓਏ ਸਾਈ ਸਤਿਗੁਰੂ ਮੇਰੇ ਅੱਛਾ ਭਾਈ ਸਤਿਗੁਰੂ ਜਨ ਜੇ ਸਹਾਇਤਾ ਮੇਰੀ ਕਰਨ ਪੂਰਨ ਕਲਾਵਾਨ ਜਿਹੜੇ ਜੋ ਪੂਰੀ ਕਲਾ ਵਾਲੇ ਸਤਿਗੁਰੂ ਹਨ, ਮੌਕਾ ਬੜੀ ਬਹੁਤ ਲਾਚਾਰੀ ਮੇਰਾ ਦਿਲ ਬੜਾ ਦੁਖੀ ਹੋਇਆ, ਕਰੋ ਬੇਨਤੀ ਪ੍ਰਵੇਹਕਾਰੀ ਮੈਂ ਸਤਿਗੁਰਾਂ ਅੱਗੇ ਚੱਲ ਕੇ ਬੇਨਤੀ ਕਰਾਂ, ਸਬਰ ਖਾਨ ਅਭੀ ਜਲ ਹੈ ਅਭੀ ਜਲ ਹੈ ਮੈਂ ਹੁਣੇ ਚਲਿਆ ਜਾਵਾਂ ਖੰਡ ਦੀ ਜਾ ਖਬਰ ਲਵਾਂ, ਚਾਰਾ ਆਪਣੇ ਜੇ ਬਚ ਜਾਏ ਆਪਣਾ ਚਾਰਾ ਕਰਾਂ ਜੇ ਬਚ ਜਾਵੇ, ਐਸਾ ਮੈਂ ਮਨ ਮੁਤਾਬਕ ਆਏ ਐਸੀ ਸਲਾਹ ਕਰਕੇ ਚੜਾਤਾ ਹੈ ਜੈ ਫਿਰ ਜਗ ਰਾਏ ਜਿੱਥੇ ਸਾਰੇ ਜਗਤ ਦੇ ਬਾਲੀ ਸਤਿਗੁਰੂ ਵਿਰਾਜਮਾਨ ਹਨ ਮੈਂ ਗਿਆ, ਆਏ ਤਵੇਲੇ ਦੇ ਪੌਰ ਤਵੇਲੇ ਦੀ ਤਰਫ ਜਿਹੜੀ ਡਿਊਟੀ ਸੀ ਪ੍ਰਭੂ ਵਿਰਾਜਮਾਨ ਠਾਰ ਉੱਥੇ ਵਿਰਾਜੇ ਹੋਏ ਸੀ ਸਤਿਗੁਰੂ, ਜੈ ਵਿਸ ਗੁਰ ਭਗਤ ਕੰਜ ਨਿਹਾਰੇ ਇਸ ਪਾਸੇ ਸਤਿਗੁਰਾਂ ਦੇ ਚਰਨ ਦੇਖੇ ਕਰ ਚਿੰਤਾ ਮਨ ਧਾਰੇ।
हाथ जोड़ के चिंता हुई मन विच जाके खड़ो गया। एक गल है विचारन वाली कि कोई पुरुष जदों किसी दे कोल जांदा है उहदे सराहणे वल ना खलोवे। इहदे ते एक दो प्रमाण हन। रामचंद्र जी कहिंदे ने रावण मरण लगा है, अंत दे सुआस लै रहा है, लक्ष्मण जा उहनूं कुछ पुछदे आ कोई नीति दी गल। लक्ष्मण जी सराहणे जा खलोते, बुलाया बोलिया ही ना। आ के कहिंदा जी उह बोलदा नहीं। रामचंद्र जी कहिंदे तूं किधर खलोता? कहिंदे सराहणे अच्छे ना भाई, सिर वल खलोते नहीं हुण बोलना, पहलां वल जाके खलो। पहलां वल जाके खलोता ता बुलाया, रावण नूं पुछिया कोई नीति दी गल दस। कहिण लगा जिहड़ा कम करना होवे उहनूं ढिल ना करिए, मैं जम नूं काल नूं पावे नाल बन्नी रखिया, जे मार छड़दा अज मैं ना मरदा। फिर कृष्ण महाराज दे पास दुर्योधन भी आउंदा है सहायता मंगण वास्ते, अर्जुन भी आउंदा है। दुर्योधन अपने अपमान विच आ के कृष्ण महाराज दे सराहणे खलो जांदा, बराजे हो जांदा आप। अर्जुन अग्गी सेव सी उह चरणां वल खलो गया। जिस वेले महाराज उठे तो उठने मूह अर्जुन वल हो गया। कहिंदे ने आ भाई अर्जुन किस तरह आउणे होए, मगरों फिर भज गए। दुर्योधन भी आ के कहिंदा महाराज मैं भी आया होया। पिट हो गई उहदे वल। सो जिहड़े महापुरखां दे पास जांदे आ ना चरणा वाल खलो के, चरणा वाले पासे किसी को भी बड़े आदमी को जाइए ना, कदे भी इस ख्याल ना जाइए कि उसके सिर वाल जाके खलोइए। कहना मैं चुप की पा खलोता, ना कह सकता भी सच्चे पास क्या जागो, मैनू दसो। जलो महाराज उठन गए मैं अर्ज करांगा। चिंतावान होए मन बड़ा, चित बुझिया होया है, मन चिंतावान होया है, की गल है? खंड तर आया सच्चे पातशाह मुन लै के आए मदान तंबू छाया ना, उते कोई छां है ना कोई तंबू है, मदान विच खंड पई है। मैं भी जाके ओदी सार लवा, साइयां वाला करसा चारा, मैं ओदा साई आ, कोई साइयां वाला चारा करांगा जे भेजदी होई ते। ਇਹਦੀ ਵਰਖਾ ਤਾਂ ਮਰ ਹੋ ਸੀ, ਇਹਦੀ ਵਰਖਾ ਉਹਦੇ ਉੱਤੇ ਹੋ ਗਈ। 1400 ਫੋਸੀ ਮੇਰਾ 1400 ਹੀ ਚਲਾ ਜਾਏਗਾ। ਗੁਰ ਦਰਸ਼ਨ ਤਨ ਪਾਪ ਨਿਵਾਰੀ, ਸੱਚੇ ਪਾਤਸ਼ਾਹ ਤੁਹਾਡਾ ਦਰਸ਼ਨ, ਸਤਿਗੁਰੂ ਦਾ ਦਰਸ਼ਨ ਤਾਂ ਪਾਪ ਦੂਰ ਕਰ ਦਿੰਦਾ ਹੈ। ਮੋਕੋ ਇਹ ਚਿੰਤਾ ਬਣ ਜਾ ਰਹੀ, ਮੈਨੂੰ ਇਹ ਚਿੰਤਾ ਜਾਲ ਰਹੀ ਹੈ, ਮੈਂ ਇਸ ਵਾਸਤੇ ਆ ਕੇ ਖਲੋਤਾ ਹਾਂ। ਉਹ ਬੋਲੇ ਮੁਸਕਾਏ ਗੁਸਾਈ, सतगुरु जी मुस्कुराए हसे, क्योंकि ओ मिठ बोलना जी ओ हर सज्जन स्वामी मोरा, ओ संभल थकी जी ओ कदे न बोले कौरा। तेरे रखवाले गुरसाई, भाई तेरे सतगुरु राखे हैं। गुर दर्शन को जो चल आवे, जो गुरु के दर्शन नु आउंदा है, सतगुरु राखा पाए सदावे, सतगुरु वाली राखी करदा है। फिकर कर बदल उड़ा बरसिया है, खंड तेरी परा है। बादल हुकम ना जाए अगेरे, बदल नु हुकम है ओ नहीं अगे जा सकदा। सतगुरां दी खेड बड़ी बेअंत है। मैं दो चार शरीर की गल तुहानू अज करदा हां, जे
ਵੱਡੇ ਮਹਾਂਪੁਰਖ ਬਾਬਾ ਮਹਤਾਬ ਸਿੰਘ ਜੀ ਸ਼ਦਰੇ ਵਿੱਚ ਰਹਿੰਦੇ ਸਨ। ਨਾਮਧਾਰੀ ਸਨ, ਸਤਿਗੁਰਾਂ ਤੋਂ ਵਰੋਸ ਆਏ ਸਨ। ਉਹ ਬਾਬਾ ਜੀ ਸ਼ਦਰੇ ਅਗਲੇ ਬੰਨੇ ਅੱਡਨ ਸ਼ਾਹੀਆਂ ਦੀ ਧਰਮਸ਼ਾਲਾ, ਉਸ ਤੋਂ ਉਰੇ ਬਾਬਾ ਜੀ ਰਹਿੰਦੇ ਸਨ। ਰਾਵੀ ਦਾ ਦਰਿਆ ਔਰ ਰਾਵੀ ਨੂੰ ਜਿਹੜੇ ਲੋਕ ਜਾਣਦੇ ਹਨ ਉਹ ਜਾਣਦੇ ਹਨ ਕਿ ਰਾਵੀ ਕਿਸ ਤਰ੍ਹਾਂ ਦੀ ਢਾਲ ਆਉਂਦੀ ਹੈ, ਇੱਕਦਮ ਚੁੱਕ ਮਾਰਦੀ ਹੈ। ਰਾਵੀ ਦੀ ਢਾਲ ਲੱਗੀ, ਬਾਬਾ ਜੀ ਲੈ ਕੇ ਥਾਲ ਪ੍ਰਸ਼ਾਦ ਦਾ ਅਰਦਾਸ ਕਰਕੇ ਕੰਢੇ ਤੇ ਜਾ ਕੇ ਖਲੋ ਕੇ ਲੋਕਾਂ ਸ਼ਹਿਰ ਦੇ ਆਖਿਆ ਮਹਾਰਾਜ ਸ਼ਹਿਰ ਢਹਿ ਜਾਏਗਾ। ਬਾਬਾ ਜੀ ਨੇ ਜਾ ਕੇ ਖਲੋ ਕੇ ਅਰਦਾਸ ਕਰਕੇ ਪ੍ਰਸ਼ਾਦ ਵਿੱਚ ਪਾਇਆ ਕਿ ਆ ਭਾਈ ਪਣਾ ਹਟ ਗਿਆ, ਉੱਥੋਂ ਹੀ ਦਰਿਆ ਪਿੱਛੇ ਹਟ ਗਿਆ। ਫਿਰ ਬਾਬਾ ਹਰਨਾਮ ਸਿੰਘ ਜੀ ਮਹਾਰਾਜ ਗੜ ਦੇ ਵਾਲੇ ਉਹ ਲੋਕ ਜਾਣਦੇ ਹਨ ਜਿਹੜੇ ਬੜੇ ਮਹਾਂਪੁਰਖ, ਜਿਹਨਾਂ ਦੀ ਜ਼ਿੰਦਗੀ ਬੜੀ ਉੱਚੀ। ਸਰੀਰ ਬਿਮਾਰ ਹੋਇਆ, ਮੰਜੇ ਦੇ ਉੱਤੇ ਚੁੱਕ ਕੇ ਲੋਕ ਲੈ ਜਾਣ, ਉੱਥੇ ਰੋ ਪਾਣੀ ਦੇ ਵਗਦੇ ਹਨ, ਨੇੜੇ ਪਹਾੜ ਹੈ। ਪੂਰਬ ਦੀ ਬੋਲੀ ਬੋਲਦੇ ਸੀ, ਮੈਂ ਚੰਗੀ ਤਰ੍ਹਾਂ ਦਰਸ਼ਨ ਕੀਤਾ ਹੈ। ਛੇਤੀ ਫੜ ਕੇ ਕਹਿਣਾ ਇਸ ਤਰ੍ਹਾਂ ਉਹ ਹੋ ਜਾਓ, ਖੜੇ ਦਾ ਖੜਾ ਪਾਣੀ ਇਸ ਤਰ੍ਹਾਂ ਪਿੱਛੇ ਹਟਦਾ ਤੁਰਿਆ ਜਾਂਦਾ ਸੀ। ਇਹ ਕੋਈ ਬੜੀ ਚੀਜ਼ ਨਹੀਂ। ਸਤਿਗੁਰੂ ਨੇ ਤਾਂ ਕੁੱਟਿਆ ਚ ਕਰਾਮਾਤ, ਮੈਂ ਅੱਗੇ ਵੀ ਅਰਜ ਕੀਤੀ ਸੀ ਕਿ ਬਾਬੇ ਦਇਆ ਸਿੰਘ ਹੋਰਾਂ ਨੇ ਔਰੰਗਾਬਾਦ ਵਿੱਚ ਜਾ ਕੇ ਜਿਸ ਵੇਲੇ ਔਰੰਗਜ਼ੇਬ ਨੇ ਕਿਹਾ ਕਿ ਕੋਈ ਕਰਾਮਾਤ, ਉਹਨਾਂ ਆਖਿਆ ਗੁਰੂ ਦੇ ਕੁੱਟਿਆ ਚ ਕਰਾਮਾਤ। ਅਗਲੇ ਕੁੱਟੇ ਨੂੰ ਨਾਲ ਲੈ ਗਏ, ਔਰੰਗਜ਼ੇਬ ਨੇ ਜੋ ਪੁੱਛਿਆ ਸਾਰਾ ਉਸਨੂੰ ਜਵਾਬ ਦਿੱਤਾ। ਸਤਿਗੁਰੂ ਦੇ ਘਰ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਦਾ ਕਹਿੰਦੇ ਹਨ, ਨਾਟਕ ਚੇਟਕ ਕੀਏ ਭੁੱਖਾ ਜਾ, ਪ੍ਰਭ ਲੋਕਨ ਕਹਿ ਆਵਤ ਲਾਜਾ। ਕਰਾਮਾਤ ਦਿਖਲਾਉਣੀ, ਕਿਸੇ ਨੂੰ ਪੁੱਤਰ ਦਿੱਤਾ, ਕਿਸੇ ਨੂੰ ਆਖਿਆ ਜਾ ਤੈਨੂੰ ਧਨ ਹੋ ਜਾਊ, ਜਾ ਕੁਛ ਜਾ, ਕਿਸੇ ਨੇ ਕਿਹਾ ਵੀ ਕੁਛ ਦਿਖਾ ਤੇ ਦਿਖਾਇਆ, ਤਾਂ ਕਹਿੰਦੇ ਨੇ ਪ੍ਰਭ ਲੋਕਨ ਕਹਿ ਆਵਤ ਲਾਜਾ। ਜਿਹੜੇ ਪ੍ਰਭੂ ਦੇ ਲੋਕ ਹਨ ਉਹਨਾਂ ਨੂੰ ਸ਼ਰਮ ਆਉਂਦੀ ਹੈ। ਜਿਸ ਤਰ੍ਹਾਂ ਇੱਕ ਕਰੋੜਾਪਤੀ ਸ਼ਾਹੂਕਾਰ ਜੇ ਪੈਸਿਆਂ ਨਾਲ ਵਪਾਰ ਕਰੇ ਤਾਂ ਉਹਨੂੰ ਸੰਗ ਲੱਗਦੀ ਹੈ, ਇਸ ਤਰ੍ਹਾਂ ਅਕਾਲ ਪੁਰਖ ਦੇ ਦਰਵਾਜੇ ਸਤਿਗੁਰੂ ਦੇ ਘਰ ਵਿੱਚ ਕਰਮਾਤਾ। ਗੁਰੂ ਨਾਨਕ ਦੇਵ ਕਹਿੰਦੇ ਨੇ ਰੋਜ਼ ਜਪ ਸਾਹਿਬ ਪੜ੍ਹਦੇ ਹੋ ਰਹੇ ਕਿਸੇ ਦਵਰਾ ਸਾਧ। ਇਹ ਕੋਈ ਚੀਜ਼ ਨਹੀਂ। ਸਤਿਗੁਰੂ ਕਹਿੰਦੇ ਭਾਈ ਖੰਡ ਤੇਰੀ ਪਰੇ ਹੈ, ਤੂੰ ਨਿਸ਼ਚਿੰਤ ਹੋ ਕੇ ਰਹੋ। ਬੱਦਲ ਹਟ ਜਾਏ, ਬਾਰਿਸ਼ ਤੂੰ ਚਲਾ ਜਾਈ, ਹੋਰ ਗੁਰੂ ਕੇ ਘਰ ਦੇ ਕਈ ਕੰਮ ਹਨ ਜਿਹੜੇ ਤੈਨੂੰ ਦੱਸਣੇ ਹਨ। ਤੇਰੇ ਵੱਲ ਸਿੱਖ ਭੇਜਾਂਗੇ ਦਮਲੇ ਦੇ ਕੇ ਰੁਪਏ, ਤੇਰੀ ਤਰ੍ਹਾਂ ਬਾਈ ਊਂਟ ਸਸਤੇ ਨੇ, ਇੱਥੇ ਲੰਗਰ ਵਾਸਤੇ ਦਾਣਿਆਂ ਦੀ ਲੋੜ ਹੈ ਧੋਣ ਦੀ। ਸਿੰਘ ਆਉਣਗੇ ਤਾਂ ਮੁੱਲ ਲੈ ਦੇ ਵੀ। ਸੱਤ ਭਜਨ ਕੀਤਾ ਹੱਥ ਜੋੜੇ, ਫੇਰ ਪਰਾਜਾ ਖੰਡ ਧਿਆਨ, ਖੰਡ ਧਿਆਨ, ਖੰਡ ਧਿਆਨ, ਉਦੋਂ ਸੱਤ ਭਜਨ ਦਾ ਕਹਿ ਆਇਆ, ਪਰੇ ਮਨ ਹੈ, ਇਹ ਜੀਵ ਹੈ, ਫੇਰ ਧਿਆਨ ਖੰਡ ਵਿੱਚ ਗਿਆ। ਸ਼ਾਂਤੀ ਆ ਜਾਂਦੀ ਹੈ, ਕਦੇ ਉਦਾਸੀ ਹੋ ਜਾਂਦੀ ਹੈ, ਜਿਸ ਤਰ੍ਹਾਂ ਤਾਪ ਚੜੇ ਚ ਵੈਦ ਆ ਕੇ ਕਹਿੰਦਾ ਕਿ ਤੇਰਾ ਤਾਪ ਉਤਰ ਜਾਏਗਾ, ਵੈਦ ਦੀ ਗੱਲ ਯਾਦ ਆ ਜਾਏ ਤਾਂ ਖੁਸ਼ੀ ਹੋ ਜਾਂਦੀ ਹੈ, ਪਰ ਜਦੋਂ ਤਾਪ ਦਾ ਦੁੱਖ ਹੁੰਦਾ ਫੇਰ ਉਹ ਹੀ ਤਕਲੀਫ਼ ਮਲੂਮ ਹੁੰਦੀ ਹੈ। ਇਸ ਤਰ੍ਹਾਂ ਜਦੋਂ ਚਿੱਤ ਵਿੱਚ ਚਿੰਤਾ ਆਉਂਦੀ ਹੈ ਮੇਰੀ ਖੰਡ ਨਾ ਰੁੜ ਜਾਏ, ਉਦੋਂ ਮਨ ਉਧਰ ਜਾਂਦਾ, ਜਦੋਂ ਸਤਿਗੁਰੂ ਦਾ ਬਚਨ ਯਾਦ ਆਉਂਦਾ ਵੀ ਮੀਂਹ ਨਹੀਂ ਗਿਆ, ਫੇਰ ਜਰਾ ਚਿੱਤ ਖੁਸ਼ ਹੋ ਜਾਂਦਾ। ਮੈਨੂੰ ਧੀਰਜ ਕਹਿੰਦੇ ਦਿਨਾਂ ਨਹੀਂ ਆਉਂਦਾ, ਧੀਰਜ ਦਿੰਦਾ ਵੈਦ ਪਰ ਪੂਰਾ ਨਹੀਂ ਆਉਂਦਾ ਉਹਨਾਂ ਚਿਰ ਰੋਗੀ ਨੂੰ, ਜਿੰਨਾ ਚਿਰ ਰੋਗ ਉਹਦਾ ਪੂਰਾ ਨਾ ਹਟ ਜਾਏ। ਦੇਖੋ ਜਲ ਬਰਖਾ ਕਾ ਪਾਣੀ, ਜਦੋਂ ਮੈਂ ਬਰਖਾ ਦਾ ਪਾਣੀ ਵੇਖਦਾ ਹਾਂ, ਖੰਡ ਦੀ ਨਿਸ਼ਾਨੀ ਨੀ ਰਹਿ ਗਈ ਹੋਣੀ। ਵਾਹ ਗੁਰੂ ਕੋ ਜਬ ਜਿਤ
ਸ਼ਾਂਤੀ ਤਬ ਕਿਸ ਮਨ ਹੋ ਜਾਵੇ ਮਨ ਸ਼ਾਂਤ ਹੋ ਜਾਂਦਾ ਹੈ ਲੋਕ ਹਰ ਚਿਤ ਚਿਤ ਵਨ ਚਿਤ ਮੇਰੇ ਮੇਰੇ ਚਿਤ ਵਿੱਚ ਕਦੇ ਖੁਸ਼ੀ ਹੁੰਦੀ ਹੈ ਕਦੇ ਦੁੱਖ ਹੁੰਦਾ ਹੈ ਕਦੇ ਸੋਗ ਹੁੰਦਾ ਹੈ ਕਦੇ ਖੁਸ਼ੀ ਹੁੰਦੀ ਹੈ ਇਹ ਮੇਰੇ ਚਿਤ ਵਿੱਚ ਚਿਤਵਨੀ ਲੱਗੀ ਹੋਈ ਹੈ ਮੈਂ ਆ ਗਿਆ ਮਹਾਂਪੁਰਖ ਮੇਰੇ ਰਹਿ ਕੇ ਆ ਗਿਆ ਸਵੇਰੇ ਤੁਰ ਪਿਆ ਮਿਲਾ ਸਿੰਘ ਇੱਕ ਰਾਹ ਅਜੀਬ ਕਹਿੰਦਾ ਇੱਕ ਰਾਹ ਵਿੱਚ ਅੱਗੇ ਮੈਨੂੰ ਸਿੱਖ ਮਿਲਿਆ ਅਜੀਬ ਕਿਸਮ ਦਾ ਰੂਪਹੀਨ ਕਛ ਸਾਚ ਨਾ ਸਿੰਨਾ ਉਹ ਰਾਜਾ ਸੰਗਲੀ ਸ੍ਰਿਸ਼ਟ ਦਾ ਹਰ ਨਾਮ ਮਨ ਪਿੰਨਾ ਜਿਸਕੀ ਦੂੜ ਮਨ ਉਧਰ ਹੈ ਪ੍ਰਭ ਹੋਏ ਸੋ ਪ੍ਰਸੰਨ ਇਸ ਤਰ੍ਹਾਂ ਦਾ ਸਿੱਖ ਮਿਲਿਆ ਪਾਟੇ ਹੋਏ ਲੀਰਿਆਂ ਵਾਲਾ ਪਰ ਇਉਂ ਨਹੀਂ ਨਾ ਰੋਜ਼ ਆਸਾ ਦੀ ਵਾਰ ਪੜ੍ਹਦੇ ਹੋ ਜਿਨ ਪੱਟ ਅੰਦਰ ਬਾਹਰ ਗੁੱਦੜ ਤੇ ਭਰੇ ਸੰਸਾਰ ਦਿਲ ਨਿਉ ਲੱਗਾ ਰੱਬ ਸੇ ਤੀ ਦੇਖਣੇ ਨੀ ਚਾਰ ਵਾਹਿਗੁਰੂ ਕੀ ਫਤਿਹ ਬੁਲਾਈ ਆਪਸ ਵਿੱਚ ਫਤਿਹ ਬੁਲਾਈ ਉਸ ਮੋਕੋ ਹੈ ਗੁਰਭਾਈ ਮੈਨੂੰ ਕਹਿੰਦਾ ਉਹ ਭਾਈ ਗੁਰਭਾਈ ਸਿੰਘਾ ਆ ਗਏ ਉਹ ਸੇਵਾ ਕਿਸ ਕਾਜ ਕਿਸ ਪਾਸੇ ਤੂੰ ਕਿਸ ਕੰਮ ਗਿਆ ਸੈ ਮੈਂ ਬੋਲਾ ਦਰਸ਼ਨ ਮਹਾਰਾਜ ਮੈਂ ਗਿਆ ਮੈਂ ਸਤਿਗੁਰੂ ਰਾਮ ਸਿੰਘ ਦੇ ਦਰਸ਼ਨ ਕਰਨ ਗਿਆ ਸਾ ਪੂਰਾ ਗੁਰ ਨਿਜ ਮੈਨਣ ਚੀਨਾ ਸਤਿਗੁਰ ਪੂਰਾ ਮਿਲਿਆ ਮੈਨੂੰ ਮੈਂ ਨੇਤਰਾਂ ਨਾਲ ਦੇਖਿਆ ਇਹ ਮੰਤਰ ਗੁਰ ਕਾਰਜ ਕੀਨਾ ਮੈਨੂੰ ਮੰਤਰ ਦਿੱਤਾ ਹੈ ਮੇਰਾ ਕਾਰਜ ਸਫਲ ਕਰ ਦਿੱਤਾ ਹੈ ਸਤਿਗੁਰ ਰਾਮ ਸਿੰਘ ਜੀ ਨਾਮ ਨਾਮ ਹੈ ਜੀ ਦਾ ਸਤਿਗੁਰੂ ਰਾਮ ਸਿੰਘ ਸਾਹਿਬ ਭੈਣੀ ਜਾਨਕੋ ਗ੍ਰਾਮ ਭੈਣੀ ਸਾਹਿਬ ਜਿਨ੍ਹਾਂ ਦੇ ਪਿੰਡ ਦਾ ਨਾਮ ਹੈ ਕਾਰਜ ਨਾਮ ਦਰਸ ਗੁਰ ਕੀਆ ਮੈਂ ਨਾਮ ਲੈਣ ਦੇ ਦਰਸ਼ਨ ਕਰਨ ਦੇ ਕੰਮ ਵਾਸਤੇ ਸਤਿਗੁਰਾਂ ਪਾਸ ਗਿਆ ਸਾ ਹੁਣ ਖਟਪਟੀ ਏਕ ਮਮ ਜੀਆ ਪਰ ਮੇਰੇ ਚਿੱਤ ਵਿੱਚ ਖਟਪਟੀ ਪਈ ਹੋਈ ਹੈ ਚੜ੍ਹਦੀ ਹੈ ਉਤਰਦੀ ਹੈ ਇੱਕ ਹਜ਼ਾਰ ਚਾਰ ਸੌ ਮੇਰੀ ਮੈਂ 1400 ਰੁਪਈਏ ਦੀ ਖੰਡ ਖੰਡ ਖਰੀਦ ਪਈ ਹੈ ਮੇਰੀ ਮੈਂ ਖੰਡ ਧਰਿਆ ਆ ਖਰੀਦ ਕੇ ਹੋ ਗਈ ਹੋ ਗੂ ਖਰਾਬ ਸੋਏ ਭਾਈ ਉਹ ਸਾਰੀ ਖਰਾਬ ਹੋ ਗਈ ਹੋ ਜੀ ਭਾਈ ਮੈਂ ਗੱਲ ਕੀ ਹੈ ਕਰਦਾ ਸਾ ਭਾਈ ਸਿੰਘ ਨਾਲ ਉਹ ਕੋ ਹਰ ਦਵੇ ਗਮ ਖਾਈ ਮੈਨੂੰ ਇਹੋ ਗਮ ਖਾ ਰਿਹਾ ਹੈ ਤਬ ਉਸ ਸਿੰਘ ਕੋ ਉੱਤਰ ਦਿਆ ਤਬ ਉਸ ਸਿੰਘ ਨੇ ਉੱਤਰ ਦਿੱਤਾ ਯੋ ਉੱਤਰ ਦਿਆ ਸੇਤ ਰੱਖੋ ਆਪਣਾ ਹੀਆ ਤੂੰ ਭਾਈ ਆਪਣਾ ਰਿਹਾ ਠੰਡਾ ਰੱਖ 1400 ਜੇ ਜਾਵੇ ਤੇਰਾ ਜੇ ਤੇਰਾ 1400 ਜਾਵੇ ਢਾਈ ਸੈ ਕਾ ਜਿੰਮਾ ਮੇਰਾ ਮੈਂ 250 ਦਾ ਜੁੰਮਾ ਤੇਰਾ ਚੱਕਦਾ ਜੇ ਤੂੰ ਸਤਿਗੁਰੂ ਦੇ ਦਰਸ਼ਨ ਨੂੰ ਗਿਆ ਤੇਰੀ ਖੰਡ ਨਹੀਂ ਖਰਾਬ ਹੋਈ ਗਲ ਲੀਰੇ ਨਹੀਂ ਪਾਟੇ ਹੋਏ ਪਰ ਕਿਉਂ ਗੁਰੂ ਜੀ ਕਹਿੰਦੇ ਜਿਸ ਨਾਮ ਰਹਿੰਦਾ ਹੈ ਸੋਈ ਵੱਧ ਰਾਜਾ ਜਿਸ ਨਾਮ ਰਹਿੰਦਾ ਹੈ ਤਿਸ ਪੂਰੇ ਕਾਜਾ ਜਿਸ ਨਾਮ ਰਹਿੰਦਾ ਹੈ ਤਿਸ ਕੋਟ ਧਨ ਪਾਏ ਪੰਥ ਗੁਰੂ ਜੋ ਪੈਰ ਟਿਕਾਵੇ ਜੋ ਸਤਿਗੁਰੂ ਦੇ ਰਸਤੇ 'ਚ ਪੈਰ ਧਰਦਾ ਹੈ ਸਤਿਗੁਰੂ ਲਿਖਦੇ ਹਨ ਗੁਰਬਾਣੀ 'ਚ ਮਾਨਸ ਕੀ ਕਹੋ ਕੇਤਕ ਬਾਤ ਜਮ ਤੇ ਰੱਖ ਹੈ ਬੇਕਰ ਹਾਲ ਸਿਦਕ ਕਰ ਨਿਸ਼ਚੈ ਕਰ ਇੱਕ ਰਤੀ ਨਾ ਹੋਏ ਨੁਕਸਾਨਾ ਤੇਰਾ ਇੱਕ ਰਤੀ ਨੁਕਸਾਨ ਨਹੀਂ ਹੁੰਦਾ ਭਜਨ ਕਰੋ ਗੁਰ ਕੋ ਧਿਆਨਾ ਭਜਨ ਕਰਦਾ ਜਾ ਗੁਰੂ ਦਾ ਹਿਰਦੇ ਵਿੱਚ ਧਿਆਨ ਸਤਿਗੁਰ ਕੀ ਮੂਰਤ ਹਿਰਦਾ ਵਸਾਏ ਮਨ ਇੱਛੇ ਸਹੀ ਫਲ ਪਾਏ ਗੁਰੂ ਦੀ ਬਾਣੀ ਦੇ ਵਿੱਚ ਲਿਖਿਆ ਹੋਇਆ ਜੋ ਕੁਛ ਬਾਣੀ ਪੜ੍ਹਨ ਵਾਸਤੇ ਹੈ ਚੇਤਾ ਕਰਨ ਵਾਸਤੇ ਹੈ ਯਾਦ ਕਰਾਉਂਦੀ ਹੈ ਕਿ ਗੁਰੂ ਸਾਹਿਬ ਇਹ ਹੁਕਮ ਦਿੰਦੇ ਸਹੀ ਸਲਾਮਤ ਬਰਜ ਤੁਮਾਰਾ ਤੇਰਾ ਬਰਜ ਸਹੀ ਸਲਾਮਤ ਹੈ ਕੌਤਕ ਗੁਰ ਕੋ ਜਗ ਸੋ ਨਿਆਰਾ ਸਤਿਗੁਰੂ ਦੇ ਕੌਤਕ ਜਗ ਤੋਂ ਨਿਆਰੇ ਹੁੰਦੇ ਹਨ ਮੈਨੂੰ ਇੱਥੇ ਬਚਨ ਯਾਦ ਆ ਗਿਆ ਹੈ ਕੁਝ ਵਾਲੇ ਵਿੱਚ
बाबे केसर सिंह जी संत जविंदे वाले महापुरख बहुत देर पिछो रहे, पहले दे वो चलते रहते, फिर भी ये बेहंगवी सी एक घर दो रात नहीं सन कटते। बड़े उच्चे महात्मा सी भाई गन्ना सिंह जी मिस्त्री हैं उतों दे, वो तीन चार भाई सन उन्होंने पिता जी सन उन्होंने वाले वाले करके कहते सी, उन्होंने नाल जरा बहुत प्रेम सी। आप बाहर बैठे हैं एक भाई सुंदर सिंह जी बाजे वाले उतों के गुजरा वाले ने कीर्तन करते होंगे सन, वो कोल बैठे हैं। पता लगा संत जी गंडा सरां दे नाल दा मकान जल रहा है और सड़के सुआह हुंदा जांदा है और घर दे नाल नूं गंडा सरां दी अग तुरी आउंदी है। संत कहिंदे ने सुंदर सिंघा जा जिहड़े बंदे आरे वालिआं दा घर आ उस कंध विच मुक कर दे अग वाले पासे। सुंदर सिंघ इक वेर जिहड़ा बैठा रहा भी संत की कहिंदे ने, आने नूं तूं वचन नहीं मनदा, बोल नहीं सी दूसरी वार पुछ सकदा। गुरु गोबिंद सिंह साहिब ने ज्ञान प्रबोध विच एक साधु का आश्रम का हाल लिखिया है। महाराज कहते कहू सिंह नहीं दूध बच्चे चुंगावे, कहू सिंह लसंग गऊं चरावे। उस महापुरख का बल यह उत्थे चीज सी कि शेर नी जिहड़ी सी उहनूं बच्चे चुंग जांदे सन और शेर गाइयां चारदा सी। मैं यह गल कहना कि संतां दे बैठे हां दीवान विच गुजरन वाले यह जाके देखिया है कि उत्थे यह नहीं पता लगता कि कौन माई आई है ते कौन भाई आया। जिस वेले वो बैठे होंदे सन दीवान ओ सुंदर सिंह चला गया, अग तुरी आ रही है नेड़े होंदी जांदी है, उन्हें जाके मग कर दिता उत्थे अग बुझ गई। सतगुरु दे संतां दे चूंज न्यारे हैं, वक्री चीज है। सरदार अमर सिंह एक झोरड़ सिख सी मालवे दा, पिंड दा नाम गदोडोग सी पहले, हुण गुरु सर गुरु हरि सिंह जी रखिया सी। उस नूं तप देखो गई सुंदर सिंह जी सन उत्थे, ते सरदार सिंह जी दो भरा नामधारियां दा घर वड्डा उहनां दे नाल, इह भी उहनां दे लाग नाल, उहनां दी भूआ दा पुत्तर सी, पोतरा भूआ दा नाल चला गया। जाके दर्शन कीते, सवेर दा वक्त है, सियाल दा महीना है, गुरु हरि सिंह जी खट्टी लस्सी छक के ते कोल जाके बैठा है। वो अपनी जबानी मैनूं दसदा रहा है, कहन लगे लै भाई छक लै। मेरे अगे पहले से चित चाई भी मैनूं तां तब दे कोई है उठण दी वाह नहीं, बुखार चढ़िया होया है, मैं बहुत कमजोर हाँ। फिर अगे मैं वचन मन के छक ली, कहन लगा सच जाण्यो मैनूं उसे लस्सी ने मुड़ के, मैं कोई दवाई नहीं खाधी, मेरी तब ने छक गई। सतगुरु के कौतक न्यारे हैं, सतगुरु दियां खेडां न्यारियां हैं, सतगुरु दियां जो कुछ वो करता है वो आप ही जानता है, होर नहीं कोई समझ सकता। इस तरह की सिख मैनु धीरज दे के भाई जी कहते हैं ना, अपने रस्ते तुर पिया, मैं अपने रस्ते तुर पिया, मैं गुण गावत मग मैं चला, मैं रस्ते च गुण गाऊ।